मुहम्मद व आल पिछा धोपे थोड़ी थोड़ी मेहरबानी करो अगा आ जाओ आखिरी मुकाने चलो रल के दे लो मैं मेहरबानी फरमो तुसा भाई इमरान अगा आ जाओ मेहरबानी अगे आ जाओ बिस्मिल्लाहिर्रहमानिर्रहीम बुलंद सलवात अल्हम्दुलिल्लाह रब्बिल आलमीन सलातु वस्सलामु अला अशरफिल अंबिया वल मुरसलीन सलवात सलातु वस्सलाम अला हसनिल मस्मूम व अला हुसैनिल मासूम मेरे सरदारों ए उड़ा दे जीवा मसमूम उस नुआदिन जिनू कई दफा जहर मिले बाबा साईं जेड़े लकाब मैं पढ़न हुसैन बादशाह दे मेरे सरदारों उड़ा दे लकबिन जड़ा अली अकबर दा बाबा वसदा तो जड़ा नाने दी उम्मत उजाड़े गरीबिल मजरूविल मकतूलिल मजलूमिल फिलर से करबला आए तो सारे बंदे रोवन बैठे वे मैं प्यादा लुटिया दुखिया थकिया आखिरी मुकानी शाम हो गई धियां ले प्यो बैठे हो हाय इतनी करें जड़ी शाम चुआई तेरे हक की दुआ चकर लुटिया दुखिया आया तरोवने मुसलमान दियां डरियां लुटियां दुखियां थकियां बैठे जवानो अली अकबर दी मौत दियां मुकियां चौमेठ रात दिया जागिया भेणी दबिरा हाय मुसाफिर सैया जींदा रहो भाई परदेसन भैन दे परदेयां दा निगरान भिरा के नोएन बनी आशिम दिया मस्तूरा को क्यों अपनी मौत हाय कर छोड़े भाई खाली ना बाबा साईं मैं बिस्मिल्लाह परदेसन भेण मेरा बाबा मेरे उस्ताद मोहतरम जदें बंद पढ़ते हैं ना तो ये लफ्ज आते हैं परदेसन भेण तो बाद सैया ठड्डा साहब भर के आ दई अल्लाह जाने अली दी धी ते परदेस परदेसन भेण दे परदेयां दा
نگران بھرا کے نوین بنی حاشم دیاں مستورا کیوں اپنی موت دکھین تے گل بڑی میری سین کیتی خاندانی آزادار بیٹھو جڑی گل بابا جی میری سین کیتی بی بی فرمائیں دیئے تیری زندگی وچ ساڈی زندگی کر بل والے جنگل بھیڑی دے وال جے کو سمجھ آئیے وہ ہائے کی تھی بیا کر بل والے کئی تا بھیڑی والے بھی بیٹھے ہوئے بیا کر بل والے جی بابا بیا کر بل والے جنگل بچ بی بی آدھے پورے چھ مہینے گزر گئے شیراں دیاں گانجاں دی سن دیاں صدقے بھائی صدقے بھائی میں بس اچھا جوان جو ہن تے ہاتھ بلند کریں دے پین بابا موہرا لا وین پڑا چا مکانی دیا زاکراں حسین دی قبر دا زوار جڈاں دا اللہ ہر مسلح ممبر تے ای اعلان کر کے دعا کر کے آدھا میرا اللہ اتنے تائیں کہ آزادار نو موت نہ دے میں جتنے تائیں اکبر دی جگیر نہ دے میں صدقے تھی وجہ جتنے جوان بیٹھو سر چا او بابا وین کراں ذاکر پردن جو علی دی دھی آکھا بھینی دا مان سلامت رہیں میں جڑے جوان بیٹھو کڈائیں جو نہیں پڑا علی دی دھی دعا کرے وقت بازو کلم کیوں ہیں انج نہیں جڑی علی دی دھی گل کیتی ہے ٹر دے بھرا دو دے کیا دیے میں ڈلہ زیدہ مہمان بھرا یہ من دمشیر تلائی وانج کال ملن نزیوار قائدی والے کی میں پاوڑ ہے نا وہ بندہ ہی امیر ہے جہاں دا سینے تے ہاتھ نہیں آئے بی بی آدھی ہے کی میں ٹرنا ہے سوڑیاں او گلیاں وچوں بی بی آدھیے تو تا جاننے بابا بے نالی کڈانے بولی کی میں بولنے نا شرابی دے وائی میں بول کے بھی صدقے بھائی صدقے بھائی حوصلہ میری منزل دور ہے دیں اندھے برکے ہونے میرے ذمہ لائے نے بھائی اندھے علم دی برا جی بابا بی بی آدھیے میں ڈلہ زیدہ مہمان بھرائی امینتم شیر تلائی وان دیگال رومن علیہ تہائے اتنی کار شام علی راضی ہوئی کال ملنے نزیوار قائدیاں والے کیوے پامنے ہیں نا بی بی آدھیے کیوے ٹرنائے سوڑیاں وہ گلیاں بچوان غیرت مند قوم دے بندے بیٹھو بی بی آدھیے کی میں بولنے نال شرابی دے وائی میں بول کے بھی چاند منٹ میں ڈوڑے صرف چاند منٹ میرے ذمہ لائے بہندہ لم برامت کروا جاندے ٹور ونجن تو بعد کائیں بال پانی نہیں منگیا زندگی دراز ہوئے ساڑھے سینئر زاکر سید بادشاہ بابا نجم شاہ نو تک آلے کیا رمز انہا لوگاں دی او فرمیندے راندھن ہر گھر دا ایک مان ہوندے توڑے گھریں چی گھر سلامت رام نے ہی کی کیو جی بندہ حسین جیڑا پورے گھر دا مان ہو سکے
ਐ ਬਈ ਬੋਲੋ ਮੇਰੇ ਨਾਲ ਖਾਨਦਾਨੀ ਅਜ਼ਾਦਾਰ ਬੈਠੇ ਹੋ ਮੰਗੋ ਦੁਆ ਸ਼ਲਕੈ ਭੇਣ ਦਾ ਮਾਣ ਨਾ ਮੁਕੇ ਮੇਰੀ ਇੱਜ਼ਤ ਵਾਲੀਆਂ ਭੈਣੀ ਮਾਵਾਂ ਮੌਜੂਦ ਹਨ ਹੁਸੈਨ ਦਾ ਜ਼ਵਾਰ ਹਾਂ ਮਜ਼ਲੂਮ ਦਾ ਜ਼ਾਕਿਰ ਹਾਂ ਬਲਕਿ ਮੈਂ ਤਾਂ ਇਵੇਂ ਪੜਦਾ ਰਹਾ ਨਾ ਰੁੱਲੀ ਹੋਈ ਸੈਣ ਦਾ ਜ਼ਾਕਿਰ ਸ਼ਾਲ ਕਹਿ ਭਰਾ ਦੇ ਦੁੱਖੇ 'ਚ ਨਾ ਰਹੋ ਅੱਲਾ ਅਜੀਬ ਜਿਹੀ ਮੁਹੱਬਤ ਬਾਵਾ ਬਣਾਈਏ ਭੈਣ ਭਰਾ ਦੀ ਅਜੀਬ ਜਿਹੀ ਮੁਹੱਬਤ ਇਹ ਮੇਰਾ ਘਰ ਹੈ ਮੇਰੇ ਮੁਰਸ਼ਿਦ ਦਾ ਘਰ ਹੈ ਮੈਨੂੰ ਬੜੇ ਰੰਗ ਲੱਗੇ ਨੇ ਵਤਨੇ 'ਚੋਂ ਸਾਈਂ ਦੀ ਦੁਆ ਦਾ ਸਦਕਾ ਮੌਲਾ ਉਹਨਾਂ ਦਾ ਸਾਇਆ ਰੱਖਿਆ ਸਾਰੇ 'ਤੇ ਆਜ਼ਾਦਾਰ ਬੈਠੇ ਹੋ ਇੱਕ ਲਫ਼ਜ਼ ਪਿਆ ਦਾਂ ਅਜੀਬ ਰੰਗ ਹੈ ਭੈਣ ਭਰਾ ਦੀ ਮੁਹੱਬਤ ਦਾ ਜਵਾਨ ਮੈਡੋ ਦੇਖੇ ਬਈ ਭੈਣ ਅਤੇ ਭਰਾ ਜਿਹੜੇ ਨਾਰਾਜ਼ ਹੋਵੇ ਭੈਣ ਭਰਾ ਨਾਲ ਜਿਹੜੀ ਲੜੀ ਹੋਵੇ ਕਈ ਦਿਨ ਗੁਜ਼ਰ ਵੰਜਨ ਭਰਾ ਦਾ ਮੂੰਹ ਨਾ ਦੇਖੇ ਅਤੇ ਬਾਬਾ ਜੀ ਕਈ ਦਿਨਾਂ ਤੋਂ ਬਾਅਦ ਪੁੱਤਰ ਆ ਕੇ ਆਖੇ ਅੰਮਾ ਬਾਹਰੋਂ ਮਾਮਾ ਪਿਆ ਗੁਜ਼ਰਦੇ ਜਿਹੜੀ ਲੜੀ ਹੋਈ ਉਹ ਸੀ ਇਵੇਂ ਦਰਵਾਜ਼ੇ ਦੀ ਤਾਕ ਕੋਲ ਆਖੜੇ ਸੀ ਟੁੱਟਦੇ ਭਰਾ ਦੀ ਕੰਢ ਵੇਖ ਕੇ ਆਖੀ ਜਿੱਥ ਫੇਰ ਹੋਵੇ ਉੱਥਾਂ ਹੀ ਫੇਰ ਭਾਵੇਂ ਨਾ ਬੋਲ ਮੇਰਾ ਮਾਣ ਤਾਂ ਸਲਾਮਤ ਹੈ ਮੇਰਾ ਪੇਕਾ ਬੂਹਾ ਤਾਂ ਵਸਤ ਹੈ ਬਿਸਮਿਲਾ ਕਰਾਂ ਕਿਆ ਬਾਤ ਹੈ ਬਈ ਬਿਸਮਿਲਾ ਕਰਾਂ ਬਈ ਜਿਹੜਾ ਜਵਾਨ ਬੈਠੋ ਅੱਜ ਦੀ ਮਜਲਿਸ ਬਿਲ ਖਸੂਸ ਮੈਂ ਜਵਾਨਾਂ ਵਾਸਤੇ ਤੇਰੀ ਜ਼ਿੰਦਗੀ ਤੇਰੀਆਂ ਦੀਆਂ ਦਾ ਮੈਂ ਸਦਕੇ ਥੀ ਵਾਂ ਮੈਂ ਸਦਕੇ ਥੀ ਵਾਂ ਬਾਬਾ ਮੈਂ ਕੋ ਨਾ ਛੇੜ ਜੋ ਮੇਰਾ ਸਫ਼ਰ ਬਵੇਂ ਜਿਹੜਾ ਤੂੰ ਲਫ਼ਜ਼ ਆਖਿਆ ਕਰੀ ਇਬਤਦਾ ਮੈਂ ਸ਼ੁਰੂ ਤੋਂ ਚੱਕਰਾਂ ਵਾ ਇੱਕ ਘੰਟਾ ਚਾਹੀਦਾ ਮੈਨੂੰ ਗਰੀਬ ਦੀ ਮਜਲਿਸ 'ਤੇ ਮੇਰਾ ਲੰਬਾ ਪਾਉਂਦੇ ਕੋਈ ਇਹੋ ਜਿਹਾ ਲਫ਼ਜ਼ ਨਹੀਂ ਜਿਹੜਾ ਮਾਂ ਦੀ ਝੋਲੀ ਤੂੰ ਖਿਨ ਕੇ ਆਈ ਤਾਈਂ ਤੁਸਾਂ ਨਹੀਂ ਸੁਣਾ ਲੇਕਿਨ ਮੈਂ ਇਖਤਸਾਰ ਦੇ ਨਾਲ ਇੱਕ ਲਫ਼ਜ਼ ਪਿਆਦਾ ਜੈ ਭੈਣ ਦਾ ਹਿੱਕ ਭਰਾ ਹੋਵੇ ਵਤਨ ਦਾ ਅਜ਼ੀਮ ਅਜ਼ਾਦਾਰ ਰਹੀਮ ਯਾਰ ਖਾਨ ਤੋਂ ਅਜ਼ਾਦਾਰ ਮੌਜੂਦ ਹਨ ਰਾਜਨਪੁਰ ਤੋਂ ਅਜ਼ਾਦਾਰ ਮੌਜੂਦ ਹਨ ਦੂਰ ਦਰਾਜ਼ ਤੋਂ ਅਜ਼ਾਦਾਰ ਦੇਦਾ ਪਿਆ ਮੌਜੂਦ ਹਨ ਜੈ ਭੈਣ ਦਾ ਹਿੱਕ ਭਰਾ ਹੋਵੇ ਉਹਦੀ ਲੱਖਾਂ 'ਤੇ ਤੱਕ ਨਹੀਂ ਪਾਉਂਦੀ ਜਿਹੜੇ ਮਜਲਿਸ 'ਚ ਹਾਜ਼ਰ ਬੈਠੇ ਵੇ ਜੈ ਭੈਣ ਦੇ ਡੂੰ ਭਰਾ ਹੋਵਨ ਉਹ ਦੁਆਈ ਦੇਂਦੀ ਨਹੀਂ ਥੱਕਦੀ ਬੰਦੇ ਤਾਂ ਬੜੇ ਖਾਨਦਾਨੀ ਬਹਿੰਦੇ ਹੋ ਜੈ ਭੈਣ ਦੇ 18 ਭਰਾ ਬੋਲ ਬਈ ਬਾਬਾ ਜੀ ਉਹਨਾਂ ਭਰਾਵਾਂ 'ਚੋਂ ਵੱਧ ਗਾਜ਼ੀ ਚਾਹੇ ਮਾਣ ਭਰਾ ਖੁਦਾ ਗਵਾਹ ਜਿੱਦਾਂ ਗਾਜ਼ੀ ਆ ਕੇ ਆਖੋ ਸੀ ਅਲੀ ਦੀਆਂ ਧੀਆਂ ਮੇਰਾ ਛੇਕੜੀ ਸਲਾਮ ਅੱਲਾ ਗਵਾਹ ਅਲੀ ਦੀ ਧੀ ਦੋਂ ਵੇਲੇ ਕਿਆ ਵਹਿਣ ਆਇਓ ਸੀ ਮੈਂ ਤਾਂ ਇਵੇਂ ਪੜਦਾ ਰਹਿਣਾ ਟੁੱਟਦੇ ਭਰਾ ਦੀ ਕੰਢ ਤੋਂ ਦੇਖ ਕੇ ਬੀਬੀ ਹਿੱਕਾ ਵਹਿਣ ਕੀਤਾ ਸੀ ਵਾਹ ਗੁਰਬਤ ਮੈਂ ਸਦਕੇ ਥੀ ਵਾਹ ਕਿਸਮਤ ਵਾਹ ਗੁਰਬਤ ਇਤਨੀ ਸ਼ਕਲ ਬਣਾ ਬਏ ਇਮਾਮ ਜ਼ਮਾਨਾ ਦੇ ਅਗਵਾਈ ਦੀ ਲਿਸਟ ਵੰਜੇ ਤੇਰੀ ਤਸਵੀਰ ਜਿਹੜੀ ਵੰਜੇ ਮੌਲਾ ਨੂੰ ਪਤਾ ਲੱਗੇ ਬੈਠਾ ਹਾ ਭਾਵੇਂ ਕਿਸੇ ਮਸਲੇ 'ਚ ਆਈ ਬੈਠਾ ਗਮਗੀਨ ਨਾ ਮੈਂ ਬਿਸਮਿਲ੍ਲਾ ਕਰਾਂ ਮੇਰੀ ਜ਼ਾਕਰੀ ਵਾਸਤੇ ਨਹੀਂ ਭਾਈ ਮੈਂ ਜਿਤਨੇ ਜ਼ਾਕਿਰ ਹਾਂ ਮੈਂ ਮੁਹਰਮ ਪੜ੍ਹੇ ਮੈਂ ਤੁਹਾਡੇ ਕੋਲ ਮਜਲਸਾਂ ਪੜ੍ਹੀਆਂ ਮੈਂ ਸਦਾ ਦਾ ਨੌਕਰ ਹਾਂ ਮੈਂ ਦਰਦ ਗਦਾਗਰ ਹਾਂ ਮੇਰੀ ਜ਼ਾਕਰੀ ਵਾਸਤੇ ਨਹੀਂ ਆਪਣੀ ਕਬਰ ਵਾਸਤੇ ਇਤਨੀ ਸ਼ਕਲ 'ਚ ਬਣਾ ਜਿਹੜੀ ਸ਼ਾਮ 'ਚ ਆਈ ਤੇਰੀ ਮਹਿਮਾਨ ਹੈ ਨਾ ਉਹ ਤੇਰੇ ਹੱਕ 'ਚ ਦੁਆ ਕਰਕੇ ਟੁਰ ਵੰਜੇ ਗੈਰਤ ਆਲਿਓ ਅੱਬਾਸ ਘੋੜੇ ਦੀ ਜ਼ੀਨ 'ਤੇ ਤਕਬੀਰ ਬੁਲੰਦ ਕੀਤੀ ਅੱਲਾਹ ਅਕਬਰ ਅਕਬਰ ਦੀ ਰੇ ਖਤਮ ਨਹੀਂ ਹੋਈ ਬਾਬੇ ਹੋਰਾਂ ਪੜਦੇ ਆਉਂਦੇ ਐਨ ਹੋਰਾਂ ਨੇ ਜੰਨਤ ਨਕਾਬ ਉਲਟਾਣ ਅੱਲਾ ਦਾ ਅਰਸ਼ ਅੱਲਾ ਬਾਬਾ ਸਹੀ ਤਸਬੀ ਵਾਲੇ ਤਸਬੀ ਛੋੜੀਏ ਰਕੂ ਵਾਲੇ ਰਕੂ ਛੋੜੇ ਸਜਦੇ ਵਾਲੇ ਸਜਦਾ ਛੋੜੇ ਹਰ ਕਹਿਣ ਦਾ ਕੀਤੀ ਹੈ ਮੇਰਾ ਅੱਲਾ ਕੈਸੀ ਤਕਬੀਰ ਹੈ ਜਿਹਦੇ ਬੁਲੰਦ ਹੋਣ ਦੇ ਨਾਲ ਤੇਰਾ ਅਰਸ਼ ਹੱਲ ਗਏ ਹਾਤੇ ਫਿਰ ਗੈਬੀ ਚੋਂ ਆਵਾਜ਼ ਆਉਂਦੀ ਉਹ ਮੇਰੇ ਮਲੈਕਾ ਉਹ ਪਿਆ ਟੁਰਦੇ ਜਿਹਦੀ ਆ ਉਸ ਤੇ ਅਲੀ ਦੀ ਧੀ ਵਤਨ ਛੋੜਾ ਸਦਕੇ ਬਈ ਸਦਕੇ ਬਈ ਕਿਆ ਬਾਤ ਹੈ ਉਹ ਪਿਆ ਟੁਰਦੇ ਜਿਹਦੀ ਆ ਉਸ ਤੇ ਅਲੀ ਦੀ ਧੀ ਵਤਨ ਛੋੜਾ ਛੋਟਾ ਸਿੰਨ ਆਈ ਨਾ ਮੇਰੇ ਇਸ ਮੌਲਾ ਦਾ ਅਤੇ ਅਲੀ ਦੀ ਪਾਕ ਧੀ ਇਵੇਂ ਭਰਾ ਨੂੰ ਉਂਗਲ ਨਾਲ ਲਾ ਕੇ ਨਾ ਅਤੇ ਇਵੇਂ ਟੁਰੇਂਦੀ ਵਧੀ ਆਈ ਵਫਾਦਾਰ ਦੀ ਵਫਾਦਾਰ ਮਾਂ ਬੀਬੀ ਉਮਲ ਬਨੀਨ ਮਾਵਾਂ ਉਮਲ ਬਨੀਨ ਹੋਵੇ ਨਾ ਤਾਂ ਪੁੱਤਰ ਅੱਬਾਸ ਹੋਵੇ ਬੀਬੀ ਦੇਖ ਕੇ ਤੇ ਮੁਸਕਰਾ ਕੇ ਆਦੀ ਹੈ ਅਲੀ ਦੀ ਧੀ
क्या मेरे अब्बास नु टुरना सिखेंदे वदे हो हैं तो तू आजादार मुकान तो सोनी पे देने ठड्डा साहब भर के दी अम्मा ते को कह आखे जो मैं अब्बास टुरना सिखेंदी वदियां अब्बास दे सहारे टुरना सिख दी क्या बात है भाई भेणी दे बुरके उन्हें भाई शाला दिया दा दुख ना देखो हुसैन दा जाकिरा जडन दा जवारी तू वल्ला ते डिठिए रुली सादात वत हर मिंबर ते आके बाबा इया दुआ मंगना मेरा अल्लाह कै आजादार नु धी दे दुखे च न रोवावे मर वेंदे यो मां पियो जेंदी धी दुखी सदके थी हो जा बस मेरे सरदारो इनु तकबीर बुलंद होई आए दरिया दा किनारा अशकिया दा हजूम गैरत आले हटायस जाकिर आदे ने इवें टुर गए इवें नहीं टुरे भावें जो जंग दी इजाजत नहीं घोड़े दी दाशत इतनी आई टापां दी आवाज सुन के आपे रस्ता दे देगा शामी कूफी हटन दरियाज घोड़ा पायस मशक भरीस चुल्लू पानी दा भरस मुंह दे नेड़े घेना है वत देख के आदे ते को मैं पीवा मेरे सरदार दिया दिया तसियों ते को मैं पीवा पानी आसमान दो सटेस आसमान दो पानी सट के इमाम दे हुकम मुताबिक कौम अशकिया दो देख के फरमाने रा जालमो पानी है सादा क्या बात है भाई क्या बात है भाई मार्फत मोमिन बैठे पानी है साडा पींदे ही वास्ते ना ओंदी तौहीद नहीं बचदी जद दीन नहीं बचदा मशक भरीस अखी नाल देखाया त्राए दी जवार मौला दे मौजूदन बाबा जी करबला दी समझ नहीं आई जैद भाई त्राए दी मैं कुछ समझ नहीं आई करबला दी त्रीजी दीवार साढ़े सलार जिंदगी होवे पीर तेरा बादशाह लई आला सैयद उतरी जी दीवार सुबह सुबह दे टाइम काफले चलान कीता अज असा करबला दियां ज़ियारतां करनियां पता असा करबला दियां ज़ियारतां कीतियां जिथू पानी भरे सो जा ही मौजूद है जिथू टुरे ओ जा ही मौजूद है जिथा पहला बाजू कलम होया से देखा यो ओ जा ही मौजूद है जिता डूजा बाजू कत होयस ओ जा ही देख आया इंशाल्लाह तुसा भी देख आयो जेड़े देख आए इंशाल्लाह नसीब होवे तुसा भी देखो ओ सारा मंजर ए खयाम हुसैनी ए नहरे अलकमा इतू पानी भरस इवें टुरदा है कौम अशकिया ओदे विच हलचल मचिए बेगैरत देख के आदे अगर पानी खेमे लगा गया साडी जीती हुई जंग पहला बाजू कलम होयस जोली फैला मैं थाई वैन करा पांच या छह मिनट तो बाद मैं अल्लाह माक संगे नाजन जितने मेरे सरदार ते आजादार बैठे हो मौला दे मंगी कर दुआ शाला कहे भेण द मार न मुके जाकरी वास्ते नहीं मिंबर ते मौत आ जावे झूठ बोला ये दो उंगलियां मेरिया जख्मी हुई हैं आज बारह दिन हो गए न मेरिया धीया नू आराम है न घर आराम है न खुद आराम है ये इतना हाथ रख के वदो ना दो उंगलियां जख्मी थे इतनी तकलीफ ते जेंदे दो में बाजू कलम हो बोलो पहला बाजू कलम हो अली अकबर दी वेल चद कदमा ते दूजा बाजू कलम होए अली असगर दी वेल गैरत आले हाथ कलम हो गए न बहन वदा मरे न उमल बनी इंद चाने में पानी दे तस्मे मुंह च पाए न मशक दे गैरत आले एक कमीने शिश जवाब के तीर मारे तीर द लगना पानी नहीं लुड़ा बत्री साल दी मेहनत लुड़ गई गैरत आले इनु मशक लुड़िए ओ जाई वे कहे जित मशक मौजूद इजा दाले बाजू तैन कोई न जो सैयदादा सारा लवेया घोड़े दी कर नाल वज के मुल हकल मार के आदे पासे खेलवा जिथा भीड़ ढेर हो
ਖੂਹ ਪਾਸੇ ਗੇਲਵਾਂ ਜਿੱਥਾਂ ਫੌਜਾਂ ਦਾ ਹਜੂਮ ਹੋਵੇ ਆਵਾਜ਼ਾਂ ਦੇ ਖੈਮੇ ਲਗੇ ਲਵਾਜ ਮੈਨੂੰ ਸਕੀਨਾ ਤੂੰ ਸ਼ਰਮ ਆਵੇ ਇਜ਼ਤ ਵਾਲੇ ਇਹਨੂੰ ਘੋੜੇ ਹੁਕਮ ਮੰਨਾਏ ਕੌਮ ਅਸ਼ਕੀਆ ਦਾ ਟੁਰੇ ਜਿਹੜੇ ਨਕਸ਼ਾ ਬਣਾਈ ਬੈਠੇ ਹੋ ਅਸਾਂ ਇਮਾਮ ਹੁਕਮ ਮੰਨੇ ਜਿਹੜਾ ਦਿਲਾਂ ਦੇ ਰਾਜ਼ ਜਾਣੇ ਹੋਵੇ ਮਾਤਮੀ ਮੈਂ ਅੱਬਾਸ ਦੀ ਗੁਰਬਤ ਬੜਾ ਸੀਨੇ ਤੇ ਹੱਥ ਨਾ ਮਾਰੇ ਹੋ ਤਾਂ ਨਹੀਂ ਸਕਦਾ ਇਜ਼ਤ ਵਾਲੇ ਘੋੜਾ ਫੌਜ ਦਾ ਟੁਰੇ ਸ਼ਬੀਰ ਦੀ ਕਮਰ ਤੇ ਹੱਥ ਆਏਨ ਦੋਵੇਂ ਹੱਥ ਵਧਾ ਕੇ ਸਯਦਾ ਦੇ ਮੈਥੋਂ ਦੂਰ ਨਾ ਵੰਜ ਓ ਨੀਮੀ ਟੁਰ ਸਕਦਾ ਆ ਤਰੁੱਟ ਕਮਰ ਗਰੀਬ ਦੀ ਗਈ ਏ ਮੈਂ ਜੀਂਦਾ ਨਹੀਂ ਜਿਹੜੇ ਫਿਰਾਵਾਂ ਦੇ ਫਿਰਾ ਬੈਠੋ ਸਯਦਾ ਦੇ ਮੈਥੋਂ ਦੂਰ ਨਾ ਵੰਜ ਓ ਮੈਥੋਂ ਦੂਰ ਨਾ ਵੰਜ ਨੀਮੀ ਟੁਰ ਸਕਦਾ ਆ ਤਰੁੱਟ ਕਮਰ ਗਰੀਬ ਦੀ ਗਈ ਏ ਮੈਂ ਜੀਂਦਾ ਨਹੀਂ ਮੈਂ ਚੰਨ ਵੀਰੋਂ ਮੈਡੀ ਲਾਸ਼ ਸੜੇ ਦੀ ਅੱਜ ਤੇਰੇ ਆਜ਼ਾਦਾਰ ਬੈਠੋ ਤੁਹਾਡੇ ਤੇ ਮੇਰਾ ਸਵਾਲ ਏ ਅਲੀ ਅਕਬਰ ਜ਼ੀਨ ਛੋੜੀ ਹਾਜੀ ਸਾਹਿਬ ਸਯਦਾਦਾ ਅਲੀ ਅਕਬਰ ਜ਼ੀਨ ਛੋੜੀ ਹੁਣ ਤੇਰੀ ਗੱਲ ਦਾ ਜਵਾਬ ਪਿਆ ਦੇਣਾ ਧੀਆਂ ਦੇ ਬੁਰਕੇ ਹੋਣੀ ਇੱਜ਼ਤ ਵਾਲੀਆਂ ਮਾਵਾਂ ਭੈਣੀ ਅਲੀ ਅਕਬਰ ਜ਼ੀਨ ਛੋੜੀ ਬੀਬੀ ਨਾ ਚਾਹ ਕੇ ਵੈਣ ਕੀਤਾ ਵਾਹ ਅਕਬਰ ਇੱਜ਼ਤ ਵਾਲਿਓ ਹਸਨ ਦੇ ਯਤੀਮ ਜ਼ੀਨ ਛੋੜੀ ਬੀਬੀ ਨਾ ਚਾਹ ਕੇ ਵੈਣ ਕੀਤਾ ਵਾਹ ਕਾਸਿਮ ਆਪਣੀ ਜੋੜੀ ਦੂਰ ਵੰਜ ਲੱਤੀ ਬੀਬੀ ਆਖੇ ਵਾਹ ਨਾ ਵਾਹ ਮੁਹੰਮਦ ਅੱਲਾ ਜਾਣੇ ਕਿਹੋ ਜੀ ਅਮਾਨ ਅਲੀ ਦੀ ਧੀ ਨੂੰ ਗਾਸੀ ਤੇ ਆਈ ਇੱਜ਼ਤ ਵਾਲਿਓ ਜੱਡਾ ਗਾਜ਼ੀ ਜਿਹੜੇ ਜਵਾਨ ਬੈਠਿਓ ਜੱਡਾ ਗਾਜ਼ੀ ਜ਼ੀਨ ਛੋੜੀ ਹੱਕ ਮੰਨਦਾ ਬੀਬੀ ਆਖੇ ਵਾਹ ਅੱਬਾਸ ਇੱਜ਼ਤ ਵਾਲਿਓ ਬੀਬੀ ਇੰਜ ਨਹੀਂ ਆਖਾ ਚਾਦਰ ਲਾਈਏ ਅਕਲ ਮਾਰ ਗਿਆ ਦੀਏ ਵਾਹ ਹਿਜਾਬ ਹਾਏ ਮੈਡਾ ਪਰਦਾ ਅਗਰ ਤਾਲਿਓ ਹਰ ਬੀਬੀ ਤੁਹਾਡੇ ਕਿਆ ਦੀ ਆਈ ਮੈਂ ਕੋਈ ਨਹੀਂ ਜ਼ਾਮਿਨ ਓ ਤੁਹਾਡੇ ਬੁਰਕ ਮਾਤਮ ਮੈਂ ਕੋਈ ਨਹੀਂ ਜ਼ਾਮਿਨ ਤੁਹਾਡੇ ਬੁਰਕਿਆਂ ਦੀ ਹਰ ਬੀਬੀ ਖੁਦ ਮੈਡੋ ਦੇਖੇ ਨਿਗਰਾਨੇ ਮੇਰਾ ਲਹਿ ਗਿਆ ਆਇਓ ਜ਼ੀਨ ਮੈਡੀ ਕੈਦ ਦਾ ਹੁਣ ਜ਼ਾਕਰੀ ਕੁਲੀਆ ਕਹਿਦਾ ਮੁਤਾਬਿਕ ਜਿਤਨਾ ਤੈ ਮਾਤਮ ਕੀਤਾ ਅਗਰ ਚਾਹਵਾ ਅਲਮ ਬਰਾਮਦ ਕਰਵਾ ਲਵਾਂ ਲੇਕਿਨ ਨਹੀਂ ਸਾਲ ਦੀ ਹਸਰਤ ਹੈ ਮੇਰੇ ਭਰਾ ਦੀ ਬਜ਼ੁਰਗ ਵੀ ਹੈ ਭਰਾ ਵੀ ਹੈ ਜਵਾਨ ਜੀ ਵਿਸ ਬਿਸਮਿਲਾ ਆ ਤਬਲੀਗੀ ਜੁਮਲਾ ਸੁਣ ਭਰਾ ਦੇ ਕੋਲ ਭਰਾ ਆਇਆ ਹੈ ਮੈਂ ਬਿਸਮਿਲਾ ਕਰਾ ਤੇਰੀ ਗੱਲ ਦੀ ਥਾਈ ਜਵਾਬ ਦੇਣਾ ਗੈਰਤ ਵਾਲਿਓ ਭਰਾ ਦੇ ਕੋਲ ਭਰਾ ਆਏ ਤੁਹਾਡੇ ਤੇ ਮੇਰਾ ਸਵਾਲ ਹੈ ਜਿਹਦਾ ਜਰਨੈਲ ਟੁਰ ਵੰਜੇ ਉਹ ਆਪੇ ਆਇਆ ਉਸੇ ਨਹੀਂ ਬਈ ਨਹੀਂ ਆਇਆ ਉੱਠਦਾ ਬਹਾਂਦਾ ਰਾਹ ਦੇ ਵਿੱਚ ਆਈ ਲਾਸ਼ ਤੇ ਮੁਸ਼ਕਿਲ ਚੱਲ ਕੇ ਕੀਤਾ ਸੈਯਦ ਮੁਸ਼ਾਹਦਾ ਹੈ ਉਹ ਮਕਤਲ ਦਾ ਮਗਮੂਮ ਜਿਗਰ ਕੋ ਛਲ ਕੇ ਹੋਇਆ ਕਿਆ ਹੈ ਵਦਾ ਦਾ ਜੰਗ ਮੁੱਕ ਗਈ ਵਦਾਇਆ ਦਾ ਜੰਗ ਮੁੱਕ ਗਈ ਓ ਦੋਵੇਂ ਹੱਥ ਅਫਸੋਸ ਦੇ ਮਲ ਕੇ ਆ ਭੈਣ ਖਿਆਮ ਦੇ ਨਹੀਂ ਬਈ ਨਹੀਂ ਤੂੰ ਆਜ਼ਾਦਾਰ ਏ ਮੋਮਿਨੇ ਮੈਂ ਕਈ ਆਜ਼ਾਦਾਰ ਦੇਦਾ ਪਿਆ ਜਿਹੜੇ ਤੁਰ ਤੁਰ ਮੈਡੋ ਦੇਦੇ ਪੈਣ ਬੜਾ ਅੱਬਾਸ ਦਾ ਲਾਣਾ ਤੇਰੀ ਹੰਜ ਨਾ ਆਵੇ ਹੋ ਤਾਂ ਨਹੀਂ ਸਕਦਾ ਤੂੰ ਸਿਰ ਚਾ ਭਰਾ ਦੇ ਕੋਲ ਭਰਾ ਆਏ ਇਸ਼ਾਰੇ ਦੀ ਜਿਹੜੀ ਜ਼ਾਕਰੀ ਸਮਝਦੇ ਹੋ ਸਯਦਾ ਦੇ ਮੈਂ ਗਰੀਬ ਦਾ ਸਲਾਮ ਹੋਵੇ ਓ ਵਤਨੇ ਦਾ ਅਜ਼ੀਮ ਅਜ਼ਾਦਾਰ ਹੌਲੇ ਹੌਲੇ ਆਵਾਜ਼ ਆਉਂਦੀ ਮੌਲਾ ਜਿਹੜਾ ਖੇਮੇ ਚ ਟੁਰਾਏਮ ਤੂੰ ਸ਼ਹਿਨ ਸ਼ਾਹ ਓ ਮੌਲਾ ਤੂੰ ਬਾਦਸ਼ਾਹ ਵੇ ਜਿਹੜਾ ਦਾ ਮੇਰੇ ਕੋਲ ਹੈ ਕਿਵੇਂ ਲਿਆ ਦੇ ਮੈਂ ਗਰੀਬ ਕਿਵੇਂ ਲਿਆ ਦੇ ਮੈਂ ਲਰਾਸੀਆ ਮੌਲਾ ਮੇਰੀ ਅੱਖੇ ਚੁਰਾ ਤੇਰੇ ਦਾਦਾ ਸੰਭਲੇ ਓ ਮੋਮਿਨ ਸੰਭਲੇ ਮੇਰੀ ਅੱਖੇ ਚੁਰਾ ਤੇਰੇ ਦਾਦਾ ਮੈਂ ਦੇਖਾ ਮੇਰੇ ਬਾਦ ਗੁਰਬਤ ਕਿਵੇਂ ਆਈ ਇੱਜ਼ਤ ਵਾਲੇ ਇਮਾਮ ਨੇ ਆਪਣੀ ਪਾਕ ਬਾਦ ਨਾਲ ਸ਼ਹਿਨ ਸ਼ਾਹ ਵਫਾ ਦੀ ਅੱਖੇ ਚੁਰਾ ਤੇਰੇ ਹਟਾਈਏ ਅੱਜ ਜਿਤਨੇ ਆਜ਼ਾਦਾਰ ਬੈਠੇ ਹੋ ਗਾਜ਼ੀ ਦੀ ਨਿਗਾਹ ਪਈਏ ਹਕਲ ਮਾਰ ਗਿਆ ਦੇ ਮੌਲਾ ਕਮਰ ਕਿਉਂ ਝੁਕ ਗਈ
ਸਯਦਾ ਦੇ ਗਾਜ਼ੀ ਜਿੰਨਾ ਦੇ ਤੇਜ ਫਿਰਿਆ ਵੀਰਾ ਦੇ ਜੰਗਲ ਸਦਕੇ ਸਦਕੇ ਹੋ ਮੂਮਿਨ ਸਦਕੇ ਮੈਂ ਬਿਸਮਿਲ੍ਲਾ ਕਰਾਂ ਬਸ ਆਖਰੀ ਜੁਮਲਾ ਇੱਥਾਂ ਹੀ ਅਲੰਪੀਆ ਮੰਗਵਾਏ ਨਾ ਲੇਕਿਨ ਜੁਮਲਾ ਸੁਣੇ ਸਯਦ ਦੀ ਆਵਾਜ਼ ਆਉਂਦੀ ਹੈ 32 ਸਾਲ ਤਾਰੀਖੀ ਜੁਮਲਾ ਬਾਬਾ ਸਿੰਘ 32 ਸਾਲ ਨੌਕਰ ਛਡਵਾਏ ਕਰਬਲਾ ਉਹਦੇ ਵੀਰਾਂ ਨੇ ਜੰਗਲ ਚ ਬਤੂਲ ਦਾ ਗਰੀਬ ਪੁੱਤਰਾ ਦੇਈ ਇੱਕ ਵਾਰ ਵੀਰਾ ਸਰ ਤੁਹਾਡੇ ਮਾਣ ਸਲਾਮਤ ਰਹੇ ਨਾ ਤੁਹਾਡੇ ਮਾਣ ਸਲਾਮਤ ਰਹੇ ਇੱਕ ਵਾਰ ਫਿਰਾ ਸੜ ਜਾ ਗੈਰਤ ਮੈਂ ਬਿਸਮਿਲ੍ਲਾ ਕਰਾਂ ਇੱਕ ਵਾਰ ਫਿਰਾ ਸੜ ਜਾ ਆਵਾਜ਼ ਆਉਂਦੀ ਹੈ ਮੌਲਾ ਕਿਵੇਂ ਸੱਡਾ ਕਬਰੇ ਮੁਹੰਮਦ ਤੇ ਮੈਨੂੰ ਦੇਖੇ ਬਈ ਕਬਰੇ ਮੁਹੰਮਦ ਤੇ ਮੇਰੀ ਮਾਂ ਇਵੇਂ ਹੱਥ ਰਖਵਾ ਕੇ ਵਾਅਦਾ ਲੈ ਆਈ ਜਿਤਨੇ ਤਾਈਂ ਮੈਂ ਨਾ ਆਖਾਂ ਹੁਸੈਨ ਨੂੰ ਫਿਰਾ ਨਾ ਸੱਡੇ ਆਲੀਆ ਨੂੰ ਭੈ ਨਾ ਸੱਡੇ ਆਵਾਜ਼ਾਂ ਦੀ ਗਾਜ਼ੀ ਮੈਂ ਹਾਲਾਤ ਦਾ ਗਰੀਬ ਮੈਂ ਜ਼ਾਤ ਦਾ ਗਰੀਬ ਨਹੀਂ ਆਵਾਜ਼ਾਂ ਦੀ ਆ ਤੈਨੂੰ ਮਾਂ ਕੋਲੋਂ ਇਜਾਜ਼ਤ ਖਿਲਵਾ ਦੇਣਾ ਜਿਹੜੇ ਮਾਤਮੀ ਬੈਠੇ ਵੇ ਇਜ਼ਾਤ ਲਓ ਇਮਾਮ ਨੇ ਦੋ ਉਂਗਲੀਆਂ ਦੇ ਦਰਮਿਆਨ ਮੰਜ਼ਰ ਦਿਖਾਏ ਹੱਕਲ ਮਾਰ ਕੇ ਉਹਦੇ ਮਾਂ ਦੀ ਚਾਦਰ ਦਾ ਵਾਸਤੇ ਹੀ ਮੰਜ਼ਰ ਹੱਡਿਆ ਤੈਨੂੰ ਵੀਰ ਸਦੇ ਨਾ ਸਯਾਦਾ ਦੇ ਕਿਹੜੀ ਮਜਬੂਰੀ ਆਈ ਆਦੇ ਮੌਲਾ ਮੈਂ ਡਿੱਟਾ ਕਬਰ ਮੁਹੰਮਦ ਦੀ ਹਲਾਵੇ ਪਈ ਖਾਂਦੀ ਏ ਮੇਰੀ ਮਾਂ ਦੇ ਵਾਲ ਖੁੱਲੇ ਹੋਏ ਅਕਲ ਮਾਰ ਗਿਆ ਦੇ ਗਾਜ਼ੀ ਮੈਂ ਰਾਜ਼ੀ ਆ ਹੁਸੈਨ ਨੂੰ ਫਿਰਾ ਛੱਡ ਜਾ ਉਹ ਜ਼ਹਰਾ ਨੂੰ ਪਾਸੇ ਦੇ ਦਰਦ ਭੁੱਲ ਗਏ ਟਿੱਬੀਆਂ ਚ ਵੈਣ ਕਰ ਗਿਆ ਦੀ ਮੇਰਾ ਹੁਸੈਨ ਗਰੀਬ ਮਾਤਾ ਮੈਂ ਹੁਸੈਨ